ਇੱਕ ਢਾਬੇ ਦੇ ਬਾਹਰ ਕੁਝ ਲੋਕਾਂ ਦੀ ਲੜਾਈ ਹੋਣ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਜਾਣਕਾਰੀ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਸਾਰੇ ਇਹ ਆਪਸ ਦੇ ਵਿੱਚ ਖੜੇ ਸਨ ਤੇ ਅਚਾਨਕ ਹੀ ਇਹਨਾਂ ਦੇ ਵਿੱਚ ਲੜਾਈ ਹੋ ਗਈ ਤੇ ਜਿਸ ਦੀ ਵੀਡੀਓ ਜੋ ਹੈ ਉਹ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਕਿਹਾ ਜਾ ਰਿਹਾ ਕਿ ਮਾਮਲਾ ਕਿਸੇ ਪੁਰਾਣੀ ਰੰਜਿਸ਼ ਦਾ ਲੱਗ ਰਿਹਾ। ਹਾਲਾਂਕਿ ਜਿਨ੍ਹਾਂ ਦੀ ਲੜਾਈ ਹੋਈ ਉਹਨਾਂ ਦੇ ਨਾਲ ਕੁਝ ਔਰਤਾਂ ਵੀ ਸ਼ਾਮਲ ਸੀ। ਹਾਲਾਂਕਿ ਇੱਕ ਦੂਜੇ ਨੂੰ ਧੱਕਾ ਮੁੱਕੀ ਕਰਦੇ ਹੋਏ ਤਸਵੀਰਾਂ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈਆਂ, ਪਰ ਕਿਹਾ ਜਾ ਰਿਹਾ ਕਿ ਮੌਕੇ ਦੇ ਉੱਤੇ ਹੀ ਪੁਲਿਸ ਨੂੰ ਬੁਲਾਇਆ ਗਿਆ, ਜਿਸ ਤੋਂ ਬਾਅਦ ਮਾਮਲੇ ਨੂੰ ਸ਼ਾਂਤ ਕੀਤਾ ਗਿਆ। ਤਾਂ ਦੱਸ ਦਈਏ ਕਿ ਲੁਧਿਆਣਾ ਤੋਂ ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਢਾਬੇ ਦੇ ਬਾਹਰ ਕੁਝ ਲੋਕਾਂ ਦੀ ਆਪਸ 'ਚ ਲੜਾਈ ਹੋਈ ਹੈ। ਮਾਮਲਾ ਕਿਸੇ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ। ਪਹਿਲਾਂ ਸਾਰੇ ਹੀ ਇਹ ਇੱਕ ਗੱਡੀ ਦੇ ਕੋਲ ਖੜ੍ਹੇ ਨਜ਼ਰ ਆ ਰਹੇ ਨੇ, ਪਰ ਗੱਲਾਂ ਹੀ ਗੱਲਾਂ ਦੇ ਵਿੱਚ ਅਜਿਹਾ ਕੀ ਹੋਇਆ ਕਿ ਇਹ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਤੱਕ ਬਣਦੇ ਨਜ਼ਰ ਆਏ ਨੇ। ਮੇਰਾ ਨਤਨ ਮਲਿਕ ਜੀ, ਪਰ ਕੱਲ ਇੱਕ ਤੁਹਾਡੇ ਢਾਬੇ ਦੇ ਬਾਹਰ ਜਿਹੜੀ ਇੱਕ ਲੜਾਈ ਦੀ ਜਿਹੜੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਕੀ ਪੂਰਾ ਮਾਮਲਾ ਕੀ ਸੀ? ਇਹ ਫਿਰ ਰੋਡ ਦੀ ਹੋਈ ਬਾਹਰ ਹੀ, ਕੋਈ ਉਹਨਾਂ ਦਾ ਆਪਸ ਦਾ ਕੋਈ ਹੋਣਾ, ਸਾਨੂੰ ਇੰਨਾ ਪਤਾ ਨਹੀਂ ਗਾ ਕੌਣ ਸੀ ਜਾਂ ਕੌਣ ਬੰਦੇ ਸੀਗੇ। ਇਹਨਾਂ ਦੋਨਾਂ ਦਾ ਕੋਈ ਆਪਸ ਹੀ ਸੀਗਾ, ਕੋਈ ਪੁਰਾਣੀ ਗੱਲਬਾਤ ਹੋਣੀ ਹੈ ਤੇ ਦੇਖਦੇ ਦੇਖਦੇ ਹੀ ਇਹਨਾਂ ਨੇ ਲੜਨਾ ਸ਼ੁਰੂ ਕਰ ਦਿੱਤਾ ਬਸ। ਤੇ ਉਸ ਤੋਂ ਬਸ ਥੋੜ੍ਹੀ ਦੇਰ ਬਾਅਦ 10-15 ਮਿੰਟ ਬਾਅਦ ਸਾਰੇ ਚਲੇ ਗਏ ਸੀ। ਤੁਹਾਡੇ ਕੋਲ ਆਰਡਰ ਵਗੈਰਾ ਲੈਣਾ ਹੈ? ਨਹੀਂ, ਸਾਡੇ ਕੋਲ ਐਂਟਰ ਨਹੀਂ ਕੀਤੇ ਸੀਗੇ। ਓਕੇ, ਸਾਡੇ ਕੋਲ ਕੋਈ, ਸਾਡੇ ਬਸ ਬਾਹਰ ਸੀ, ਰੋਡ ਦੇ ਉੱਤੇ ਸੀਗੇ। ਕਿੰਨੇ ਕੁ ਲੋਕ ਸੀਗੇ ਜਿਹੜੇ ਲੜਦੇ ਹੋਏ? ਇਹ ਹੈਗੇ ਸੀ 8-10 ਜਾਣੇ ਹੈਗੇ ਸੀਗੇ। ਕਦੋਂ ਦਾ ਵਾਕਿਆ? ਕਦੋਂ ਇਹ ਹੈਗੀ ਜੀ? ਰਾਤ ਦੀ 12 ਵਜੇ ਤੋਂ ਬਾਅਦ ਦੀ ਗੱਲ ਹੈ। 12 ਵਜੇ ਤੋਂ ਬਾਅਦ ਫਿਰ ਮੌਕੇ ਤੇ ਪੁਲਿਸ ਵਗੈਰਾ ਆਈ ਸੀ? ਮੌਕੇ ਤੇ ਆਈ ਸੀ ਜੀ, ਉਹਨਾਂ ਨੂੰ ਦੇਖ ਕੇ ਸਾਰੇ ਇਧਰ ਉਧਰ ਹੋਏ ਨੇ ਸਾਰੇ ਜੀ। ਹਾਂਜੀ, ਕੀ ਕਾਰਨ ਪਤਾ ਲੱਗਾ ਕੁਝ? ਕਾਰਨ ਕੁਝ ਉਹਨਾਂ ਦੇ ਆਪਸ ਦਾ ਹੀ ਜੋ ਵੀ ਸੀਗਾ। ਸਾਡੇ ਨਾਲ ਕੋਈ ਪਤਾ ਨਹੀਂ, ਸਾਨੂੰ ਗਾਲੀ ਗਲੋਚ ਵਗੈਰਾ ਹੋਈ ਜਾ ਗਈ, ਮਤਲਬ ਕਿ ਆਪਸ ਵਿੱਚ ਦੂਰ ਖੜੇ ਸੀਗੇ, ਅਸੀਂ ਤਾਂ ਦੇਖਿਆ ਲੜ ਪਏ ਨੇ, ਲੜਾਈ ਸ਼ੁਰੂ ਹੋ ਗਈ ਇਹਨਾਂ ਦੇ ਆਪਸ ਜੀ। ਤੇ ਗੱਲ ਦਾ ਕੋਈ ਸਮਝ ਨਹੀਂ ਆਈ ਸਾਨੂੰ ਇਹਨਾਂ ਦੇ ਆਪਸ ਦਾ ਕੀ ਰੋਲਾ, ਕੀ ਕੋਈ ਫੈਮਿਲੀ ਵਗੈਰਾ ਸੀ ਜਾਂ ਇਦਾਂ ਹੀ? ਹਾਂਜੀ, ਸੀਗੇ ਵਿੱਚ ਫੈਮਿਲੀ ਸੀਗੀ। ਕਿਤੇ ਲੇਡੀਜ਼ ਵਗੈਰਾ? ਹਾਂਜੀ, ਵੀਡੀਓ ਦੇ ਵਿੱਚ ਦੋ ਤਿੰਨ ਫੈਮਿਲੀਆਂ ਸੀਗੀਆਂ ਜੀ। ਉਹਨਾਂ ਇਹ ਨਹੀਂ ਪਤਾ ਉਹਨਾਂ ਦਾ ਆਪਸ 'ਚ ਕੀ ਹੋਇਆ ਰੋਲਾ, ਤੇ ਕੋਈ ਪੁਰਾਣਾ ਸੀ ਜਾਂ ਪਹਿਲੇ ਦੀ ਸੀ ਜਾਂ ਉਸੇ ਟਾਈਮ ਹੋਈ, ਇਸ ਗੱਲ ਦਾ ਸਾਨੂੰ ਨਹੀਂ ਪਤਾ ਜੀ। ਇਹ ਵੀ ਆ ਰਿਹਾ ਕਿ ਆ ਵੀ ਜਿਵੇਂ ਢਾਬੇ ਵਾਲੇ ਜਿਵੇਂ ਰਾਤ ਨੂੰ ਖੁੱਲੇ ਰਹਿੰਦੇ ਆ, ਤੁਹਾਡੇ ਤੇ ਵੀ ਆਰੋਪ ਲੱਗਦੇ ਨੇ ਕਿ ਇਹਨਾਂ ਕਰਕੇ ਲੜਾਈ? ਸਾਡਾ ਜੀ ਸਟੇਸ਼ਨ ਕਰਕੇ ਚਾਹ ਪਰੌਂਠੇ ਦਾ ਕੰਮ ਹੈ ਜੀ, ਅਸੀਂ ਵਿਸਕੀ ਤਾਂ ਪਲਾਉਂਦੇ ਨਹੀਂ ਕਿਸੇ ਨੂੰ ਜੀ। ਬਸ ਇਹ ਬਸ ਠੇਕੇ ਟੁੱਕੇ ਖੁੱਲੇ ਰਹਿੰਦੇ ਆ ਇਹਨਾਂ ਦਾ ਹੈਗਾ ਜੀ, ਬਾਕੀ ਇਹਨਾਂ ਨੂੰ ਚਾਹੀਦਾ ਠੇਕੇ ਬੰਦ ਹੋਣ ਰਾਤੀ ਤੇ ਸ਼ਾਂਤੀ ਰਹੇਗੀ। ਤੁਹਾਨੂੰ ਕੀ ਲੱਗਦਾ ਉਹਨਾਂ ਨੇ ਡਰਿੰਕ ਵਗੈਰਾ ਵੀ ਕੀਤੀ? ਨਹੀਂ, ਮੈਨੂੰ ਨਹੀਂ ਲੱਗਦਾ ਜੀ ਜੀ, ਉਹ ਤਾਂ ਨੋਰਮਲ, ਕਿਉਂਕਿ ਸਾਡੇ ਕੋਲ ਤਾਂ ਅਸੀਂ ਤਾਂ ਅੰਦਰ ਪੀਣ ਨਹੀਂ ਦਿੰਦੇ ਕਿਸੇ ਨੂੰ, ਬਾਹਰੋਂ ਕੋਈ ਕਿਸ ਤਰ੍ਹਾਂ ਆ ਰਿਹਾ ਸਾਨੂੰ ਨਹੀਂ ਪਤਾ। ਇਹ ਰੋਡ ਤੇ ਲੜਾਈ ਹੋਈ ਹੈ ਬਸ, ਇੰਨਾ ਪਤਾ। ਪੀਸੀਆਰ ਵਗੈਰਾ ਗਸ਼ਤ ਵਗੈਰਾ ਹੁੰਦੀ ਹੈ? ਹਾਂਜੀ ਹਾਂਜੀ, ਉਹ ਤਾਂ ਡੇਲੀ ਹੁੰਦੀ ਹੈ ਜੀ। ਕੀ ਮੰਗ ਕੀ ਕਰਦੇ ਹੋ ਜਿਵੇਂ ਕਿ ਜ਼ਿਆਦਾਤਰ ਜਿਵੇਂ ਲੜਾਈਆਂ ਦੇਖਣ ਨੂੰ ਮਿਲਦੀਆਂ ਤੇ ਲੜਾਈਆਂ ਦਾ ਕਾਰਨ ਕੀ? ਠੇਕਾ ਹੀ ਹੈ ਸਿਰਫ, ਹੋਰ ਕੋਈ ਨਹੀਂ। ਠੇਕਾ ਬੰਦ, ਠੇਕਾ ਬੰਦ ਹੋਣਾ ਚਾਹੀਦਾ ਰਾਤੀ ਬਾਅਦ। ਹਾਂਜੀ, ਰਾਤ ਨੂੰ ਠੇਕੇ ਬੰਦ ਹੋਣੇ ਚਾਹੀਦੇ ਆ। ਥੈਂਕ ਯੂ, ਥੈਂਕ ਯੂ ਸਰ।